Gentlemen, my name is Gary Singh Garewal from NRI Press Club and NRI Press News Media, Los Angeles, California. Welcome to all our NRI Press Club team, panel, participants, and guests for today's hot topic, 26 June 2022. On Friday, June 24th, U.S. Supreme Court, in a 5-4 decision, overturned Roe Wade's to reverse the 1973 decision, which protected abortion rights nationwide. Dr. Kumar Saab, ਹਾਂਜੀ ਤੁਸੀਂ ਇਹਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਐਕਸਪਲੇਨ ਕਰੋ ਤੇ ਡਾਕਟਰ ਕਪੂਰ ਸਾਹਿਬ ਆਉਣਗੇ ਉਸ ਤੋਂ ਬਾਅਦ। ਦੇਖੋ ਜਿਸ ਤਰ੍ਹਾਂ ਆਪਾਂ ਪਹਿਲਾਂ ਕਪੂਰ ਸਾਹਿਬ ਗੱਲਬਾਤ ਕਰ ਰਹੇ ਸੀਗੇ ਕਿ ਇਹ ਜਿਹੜਾ ਪਬਲਿਕ ਓਪੀਨੀਅਨ ਹੈ ਤੇ ਜਿਹੜਾ ਪਾਰਟੀ ਦਾ ਇੱਕ ਸਪੈਸੀਫਿਕ ਓਪੀਨੀਅਨ, ਇੱਥੋਂ ਦੋ ਚੀਜ਼ਾਂ ਪਤਾ ਲੱਗਦੀਆਂ ਕਿ ਅਮਰੀਕਾ ਦੇ ਵਿੱਚ, ਇਕੱਲੇ ਅਮਰੀਕਾ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਇਹ ਅਮਰੀਕਾ ਬੋਸਟ ਕਰ ਰਿਹਾ ਕਿ ਵੀ ਆਰ ਨੰਬਰ 1 in giving liberty and justice and freedom to people. ਦੁਨੀਆ ਨੂੰ ਇਹ ਐਜੂਕੇਟ ਕਰ ਰਿਹਾ, ਭਾਸ਼ਣ ਦੇ ਰਿਹਾ, ਪ੍ਰੈਸ਼ਰ ਪਾ ਰਿਹਾ ਕਿ ਤੁਸੀਂ ਸਾਡੀ ਤਰ੍ਹਾਂ ਦੀ ਡੈਮੋਕ੍ਰੇਸੀ ਨੂੰ ਅਡਾਪਟ ਕਰੋ। ਔਰ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਕਿ ਇੱਥੇ ਡੈਮੋਕ੍ਰੇਸੀ ਹੈ ਨਹੀਂ, ਇਹ ਸਾਰਾ ਕੁਝ ਕੰਟਰੋਲਡ ਹੈ। ਉਹਦਾ ਹੀ ਨਤੀਜਾ ਹੈ ਕਿ ਦੇਖੋ ਸੁਪਰੀਮ ਕੋਰਟ ਜਿਹੜੀ ਐਡੀ ਵੱਡੀ ਹਾਈਐਸਟ ਕੋਰਟ ਜਿਹੜੀ ਨੇਸ਼ਨ ਦੀ, ਉਹ ਸਿਰਫ ਇੱਕ ਬੋਰਡ ਦੇ ਉੱਤੇ 50+ ਈਅਰ ਦਾ ਡਿਸੀਜਨ ਜਿਹੜਾ ਉਹਨੂੰ ਕੈਂਸਲ ਕਰ ਰਹੀ ਹੈ, ਓਨਲੀ ਫॉर ਪੋਲੀਟੀਕਲ ਪਰਪਸ। ਤੇ ਡੋਨਲਡ ਟਰੰਪ ਜੀ ਖੁਸ਼ੀ ਮਨਾ ਰਿਹਾ ਕਿ ਮੈਂ ਜਿਹੜੇ 3 ਜੱਜ ਅਪਾਇੰਟ ਕੀਤੇ ਆ, ਉਹਨਾਂ ਨੇ ਜਿਹੜਾ ਡਿਸੀਜਨ ਹੈ ਉਹਨੂੰ ਜਿਹੜਾ ਹੈਗਾ ਖਤਮ ਕੀਤਾ, ਰਾਈਟ ਟੂ ਅਬੋਰਸ਼ਨ। ਦੂਜੇ ਪਾਸੇ ਆਪਾਂ ਸਿਰਫ ਪੋਲੀਟੀਕਲੀ ਗੱਲਾਂ ਨਹੀਂ ਕਰਨੀਆਂ, ਆਪਾਂ ਇਹਦਾ ਜਿਹੜਾ ਅਖਲਾਕੀ, ਇਹਦਾ ਜਿਹੜਾ ਆਮ ਲੋਕਾਂ ਦੇ ਉੱਤੇ ਅਸਰ ਪੈਂਦਾ ਉੱਤੇ ਵੀ ਗੱਲ ਕਰਨੀ ਹੈ। ਸਾਈਕੋਲੋਜੀਕਲੀ ਅਬੋਰਸ਼ਨ ਦਾ ਕੀ ਅਸਰ ਪੈਂਦਾ ਫੈਮਿਲੀ ਦੇ ਵਿੱਚ। ਕਈ ਗੱਲਾਂ ਤਾਂ ਰਿਪਬਲਿਕ ਦੀਆਂ ਠੀਕ ਨੇ, ਉਹ ਇਸ ਤਰ੍ਹਾਂ ਠੀਕ ਨੇ ਕਿਉਂਕਿ ਜਿਹੜਾ ਜਦੋਂ ਇੱਥੇ ਬੱਚਾ 14 ਈਅਰ ਦਾ ਹੁੰਦਾ ਹੈ ਤੇ ਇੱਥੇ 14 ਈਅਰ ਦਾ ਬੱਚਾ ਹੁਣ ਤਾਂ 12 ਈਅਰ ਦਾ ਵੀ ਕਈ ਜਗ੍ਹਾ ਕਰ ਦਿੱਤਾ, ਤੇ ਉਹਨੂੰ ਪੋਲੀਟੀਕਲ ਤੌਰ ਦੇ ਉੱਤੇ ਪੇਰੈਂਟਸ ਤੋਂ ਇਜਾਜ਼ਤ ਲੈਣ ਦੀ ਜ਼ਰੂਰਤ ਨਹੀਂ ਪੈਂਦੀ ਜੇ ਐਮੈਂਸੀਪੇਸ਼ਨ ਉਹਦੀ ਹੋ ਜਾਂਦੀ ਲੀਗਲੀ। ਤਾਂ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, 21 ਸਾਲ ਤੱਕ ਤਾਂ ਬੰਦੇ ਨੂੰ ਵੈਸੀ ਸੁਰਤ ਨਹੀਂ ਆਉਂਦੀ। ਅੱਜ ਕੱਲ੍ਹ ਬੱਚਿਆਂ ਦੀ ਜਿਹੜੀ ਮੈਚੋਰਿਟੀ ਐਜ਼ ਕੰਪੇਅਰ ਟੂ ਬਿਫੋਰ, ਸੋਸ਼ਲ ਮੈਚੋਰਿਟੀ ਜਿਹੜੀ ਬਹੁਤ ਘੱਟ ਹੈ, ਤੇ ਉਹਦੇ ਨਾਲ ਜਿਹੜਾ ਹੈਗਾ ਇਹਨਾਂ ਕੁਛ ਜਿਹੜੀਆਂ ਜਿਹੜੇ ਡਿਸੀਜਨ ਹੈਗੇ ਨੇ 14 ਈਅਰ ਤੋਂ ਥੱਲੇ, ਉਹ ਤਾਂ ਪੇਰੈਂਟ ਦੀ ਕੰਸਲਟੇਸ਼ਨ ਉਹਨੂੰ ਚਾਹੀਦੀ ਹੈ। ਤੇ ਇਹ ਜਿਹੜੀਆਂ ਦੋਨੇ ਪਾਰਟੀਆਂ ਇੱਕ ਦੂਜੇ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰਦੀਆਂ, ਦੂਜੇ ਲੋਕਾਂ ਨੂੰ ਉੱਲੂ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ। ਫੈਮਿਲੀ ਦਾ ਕੰਟਰੋਲ ਜਿਹੜਾ ਹੈਗਾ ਬੰਦੇ ਤੋਂ ਜਾ ਰਿਹਾ। ਤੁਸੀਂ ਆਪਣੀ ਕੁੜੀ ਨੂੰ ਆਪਣੇ ਹਿਸਾਬ ਦੇ ਨਾਲ ਕੋਈ ਗਾਈਡ ਨਹੀਂ ਕਰ ਸਕਦੇ। ਜੇ ਤੁਸੀਂ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਗਵਰਨਮੈਂਟ ਕਹਿੰਦੀ ਹੈ ਉਹਦਾ ਕੁੜੀ ਦਾ ਰਾਈਟ ਹੈ, ਸ਼ੀ ਇਜ਼ ਇੰਡੀਪੈਂਡੈਂਟ ਟੂ ਡਿਸਾਈਡ। ਤੇ ਦੂਸਰਾ, ਜਿੰਨੇ ਵੀ ਸਭ ਤੋਂ ਜ਼ਿਆਦਾ ਆਰਮੀ ਦੇ ਜਿਹੜੇ ਹੈਗੇ ਨੇ ਰੇਪਸ ਹੁੰਦੇ ਨੇ, ਔਰ ਆਰਮੀ ਦੇ ਵਿੱਚ ਜਿੰਨਾ ਸਭ ਤੋਂ ਜ਼ਿਆਦਾ ਇਹ ਸੈਕਸ਼ੂਅਲ ਐਕਸਪਲੋਇਟੇਸ਼ਨ, ਹਰਾਸਮੈਂਟ ਹੋ ਰਹੀ ਹੈ, ਉਹਨਾਂ ਨਤੀਜਿਆਂ ਕਰਕੇ ਵੀ ਕੁਛ ਲੇਡੀਜ਼ ਜਾਂ ਕੁਛ ਜਿਹੜੇ ਈਵਨ ਸੀਨੀਅਰ ਆਫਿਸਰ ਹੈਗੇ, ਉਹ ਵੀ ਦੇ ਪ੍ਰਮੋਟ ਅਬੋਰਸ਼ਨ। ਉਹਦੇ ਨਾਲ ਇੰਡੀਵਿਜੂਅਲ ਤੌਰ ਤੇ, ਸਾਈਕੋਲੋਜੀਕਲ ਤੌਰ ਤੇ ਮੇਰੀਆਂ ਕਈ ਪੇਸ਼ੈਂਟ ਹੈ women, they tell me even after 40 years that they remember their first abortion and they miss that child. Even today, after 40 years of abortion, none of these parties pay attention to individual needs. We are promoting mob behavior even in women. I respect individual integrity, individual rights, whatever it is, but sometimes women need to remember too that they cannot become pregnant without the help of a man. And man and a woman both have a duty and right to protect the child and to raise the child. I think these politicians have divided us, and we need to be very, very careful. In certain situations, yes, we do need abortion. I'm a Democrat.
and we do need abortion in certain situations where the health of the mother is in danger. But in generic form, we need to debate that. Even Obama said that we could talk about these things when he was the president. But mob behavior, any mob behavior, no matter what topic it is on, what agenda it is on, mob behavior without critical thinking will lead us to our destruction, nothing else. So I'll stop here. Okay, thank you, sir. Dr. Saab, Kapoor Saab. ਹਾਂਜੀ ਕੁਮਾਰ ਸਾਹਿਬ ਨੇ ਬੜੀ ਅੱਛੀ ਤਰੀਕੇ ਨਾਲ ਐਕਸਪਲੇਨ ਕੀਤਾ ਹੈ ਕਿ ਵੀ ਇਹਦੀ ਪੋਲੀਟੀਕਲ ਡਾਇਮੈਂਸ਼ਨਸ ਹੈਗੀਆਂ ਨੇ ਇਸ ਡਿਸੀਜਨ ਦੇ। ਡਿਸੀਜਨ ਜਿਹੜਾ ਹੈਗਾ 6-3 votes, 6 ਅਲਟਰਾ ਕੰਜ਼ਰਵੇਟਿਵ ਐਂਡ ਜੱਜ ਜਿਹੜੇ ਨੇ ਉਹਨਾਂ ਨੇ ਇਹ ਫੈਸਲਾ ਕੀਤਾ ਇਸ ਦੇ ਬਾਰੇ 'ਚ ਬੈਨ ਕੀਤਾ। ਦੇਖੋ ਜੀ ਕਿ 50 ਸਾਲ ਪਹਿਲੇ ਰੋ ਵਰਸਸ ਵੇਡ ਦਾ ਜਿਹੜਾ ਡਿਸੀਜਨ ਹੋਇਆ, ਲੈਂਡਮਾਰਕ ਡਿਸੀਜਨ ਸੀਗਾ, which provided protection to the women throughout the country. Now the women have become a second-class citizen as a result of this recent decision. ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਨਹੀਂ ਹੈ, ਖਾਸ ਤੌਰ ਤੇ 26 ਸਟੇਟਸ ਦੇ ਵਿੱਚ ਤੇ ਕਹਿਣਾ ਹਾਲਾਤ ਜਿਹੜੇ ਨੇ, ਖਾਸ ਤੌਰ ਤੇ ਲੋ ਇਨਕਮ ਫੈਮਲੀਆਂ ਜਿਹੜੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਪਏਗੀ ਆਪਣੇ। We are fortunate ਕਿ ਵੀ ਕੈਲੀਫੋਰਨੀਆ ਦੇ ਵਿੱਚ we have a governor who is very supportive of the women's rights, and also I call it, I use the word reproductive rights. That is a little better term rather than the abortion rights. That is a term which raises all kind of other questions. Reproductive rights actually is the right term actually to be used now, which have been denied under this decision of the Supreme Court. ਇਹ ਜਿਹੜਾ decision ਹੋਇਆ it was expected to come ਕਿਉਂਕਿ ਜਦੋਂ ਸਾਨੂੰ ਪਤਾ ਲੀਕ ਹੋ ਗਿਆ ਸੀਗਾ decision about ਇੱਕ ਮਹੀਨੇ ਦੇ ਪਹਿਲੇ, so we were expecting it is going to be coming like this. So we are not surprised ਜਿਹੜਾ decision ਹੋਇਆ। ਬਾਕੀ ਇਹ ਹੈ ਕਿ ਵੀ ਇਹਦਾ ਕੀ ਫਰਕ ਪੈ ਗਿਆ ਕੈਲੀਫੋਰਨੀਆ ਦੇ ਖਾਸ ਤੌਰ ਪਰ we are lucky ਕਿ ਵੀ ਕੈਲੀਫੋਰਨੀਆ ਦੇ ਵਿੱਚ there are 3 bills in the assembly right now which are going to provide more protection to the women, particularly low-income families, provide protection to the doctors also. So these 3 bills are going to come and to get passed pretty soon because there is a very strong opinion and Democrats are in power in the assembly. We are very lucky in California from that point of view. Baki ye hai कि भाई women have the right to make their own decision like that. And that should not be taken away. मेरी opinion ये है कि भाई ये जो decision होया ये बहुत immoral ते बहुत खराब होया decision. बाकी you cannot do anything about the Supreme Court decision, but public opinion जड़ी है वो हक दे विच हैगी है कि भाई women have a right to make their own choice for their bodies like that. So I personally also favor the women's rights that they are the ones who have to make a decision about their body like that over there. I think we'll stop there. Let other members of the panel also express their opinion. Chima Saab. ਹਾਂਜੀ ਸਰ। ਸਰ ਦੋ ਇਸ਼ੂ ਦੇਖੋ, ਜਿੰਨੀ ਕਿ ਤੁਸੀਂ ਕਿਹਾ ਸੀ ਮੈਂ ਥੋੜੀ ਲੁੱਕ ਆਫਟਰ ਕੀਤੀ ਹੈ ਕਿ ਪਹਿਲੇ ਕੇਸ ਦੇ ਵਿੱਚ ਕੀ ਸੀ, ਉਹਨਾਂ ਨੇ 3 ਤਰ੍ਹਾਂ ਦੀ ਕੈਟਾਗਰੀ ਕਰਤੀ, ਫਸਟ ਟ੍ਰਾਈਮੈਸਟਰ, ਸੈਕੰਡ ਟ੍ਰਾਈਮੈਸਟਰ ਐਂਡ ਥਰਡ ਟ੍ਰਾਈਮੈਸਟਰ। ਫਸਟ ਚ ਅਲਾਓ ਕਰਤਾ, ਸੈਕੰਡ ਚ ਕਿਹਾ ਸੀ ਸਟੇਟ ਕੁਝ ਸੈਂਕਸ਼ਨਸ ਕਰ ਸਕਦੇ, ਰੈਗੂਲੇਟ ਕਰ ਸਕਦੇ ਹੈਗੇ ਆ, ਐਂਡ ਥਰਡ ਦੇ ਵਿੱਚ ਉਹਨਾਂ ਨੇ ਬੈਨ ਕਰਨ ਦੀ ਗੱਲ ਕੀਤੀ ਸੀ ਵੀ ਲਾਅ ਬਣਾ ਸਕਦੇ, ਬੈਨ ਕਰ ਸਕਦੇ ਆ, ਐਕਸੈਪਟ ਇਨ ਕੇਸ ਕਿ ਡਾਕਟਰ ਰეკਮੈਂਡ ਕਰਦਾ ਕਿ ਇਟ ਇਜ਼ ਅ ਡੇਂਜਰ ਟੂ ਦੀ ਹੈਲਥ ਰਿਸਕ ਨੇ ਜਾਂ ਲਾਈਫ ਨੂੰ ਆਪਣੇ ਮਦਰ ਦੇ, ਦੈਨ ਦੇ ਕੈਨ ਗੋ ਫਾਰ ਅਬੋਰਸ਼ਨ, ਅਦਰਵਾਈਜ਼ ਇਟ ਵਾਜ਼ ਨਾਟ ਦੇਅਰ। ਤੇ ਹੁਣ ਜਿਹੜਾ ਰਿਵਰਸ ਹੋਇਆ ਇਹਦੇ ਚ ਹੋਇਆ, ਮੇਰੇ ਖਿਆਲ ਜੋ ਉਹਨਾਂ ਕੁ ਮੈਨੂੰ ਸਮਝ ਆਈ ਅੰਡਰਸਟੈਂਡਿੰਗ ਹੈ ਕਿ 15 ਵੀਕਸ ਤੋਂ ਬਾਅਦ ਉਹਨਾਂ ਨੇ ਬੈਨ ਦੀ, 15 ਵੀਕਸ ਤੱਕ ਸ਼ਾਇਦ ਇਹੋ ਜਿਹੀ ਗੱਲ ਨਹੀਂ ਹੈਗੀ ਜਿੰਨੀ ਕਿ ਮੈਨੂੰ ਸਮਝ ਆਈ ਹੈ। ਹੁਣ ਬਾਕੀ ਡਾਕਟਰ ਕੁਮਾਰ ਨੇ ਵੀ, ਕਪੂਰ ਸਾਹਿਬ ਨੇ ਵੀ ਜਿਹੜੇ ਗੱਲਾਂ ਕੀਤੀਆਂ ਹੈਗੀਆਂ, ਕਪੂਰ ਸਾਹਿਬ ਨੇ ਕਿਹਾ ਕਿ ਆਮ ਡੈਮੋਕ੍ਰੈਟਿਕ ਤੇ ਉਹਨਾਂ ਦੇ ਜਿਹੜੇ ਵਿਊ ਉਹੀ ਨੇ। ਸੋ ਮੇਰੀ ਮੋਟੀ ਅੰਡਰਸਟੈਂਡਿੰਗ ਹੈ ਕਿ ਇਹ ਪੋਲੀਟੀਕਲ ਬੇਸਿਸ ਤੇ ਹੀ ਚੱਲ ਰਿਹਾ ਹੈ, ਡੈਮੋਕ੍ਰੈਟਿਕ ਵਰਸਸ ਰਿਪਬਲਿਕ। ਡੈਮੋਕ੍ਰੈਟ ਦੀ ਵਰਸ਼ਨ ਹੈਗਾ, ਉਹਨਾਂ ਨੇ ਉਹਨੂੰ ਪੁੱਟ ਫਾਰਵਰਡ ਕਰਨਾ, ਰਿਪਬਲਿਕ ਦਾ ਵੱਖਰਾ ਵਰਸ਼ਨ ਹੈ ਤੇ ਉਹਨਾਂ ਨੇ ਉਹਨੂੰ ਪੁੱਟ ਫਾਰਵਰਡ ਕਰਨਾ। ਜਿੱਥੋਂ ਜਜਮੈਂਟ ਦੀ ਕੰਪਲੀਕੇਸ਼ਨ ਹੈ, ਕਨਸੀਕੁਐਂਸ ਹੈਗੇ ਆ
ਉਹਨਾਂ ਨੇ ਇਹ ਹੈ ਕਿ ਉਹ ਫੈਡਰਲ ਜਿਹੜਾ ਸਟਰਕਚਰ ਸੀ, ਫੈਡਰਲ ਸਿਸਟਮ ਜਿਹੜਾ ਸੀਗਾ ਜਾਂ ਜੱਜਮੈਂਟ ਆਈ ਸੀ, ਉਹਨੂੰ ਖਤਮ ਕਰਕੇ ਸਟੇਟਸ ਨੂੰ ਪਾਵਰਾਂ ਦੇ ਦਿੱਤੀਆਂ ਕਿ ਉਹ ਆਪਣੇ ਅਕੋਰਡਿੰਗਲੀ ਆਪਣੇ ਬਣਾ ਸਕਦੇ ਲਾ ਜਿਵੇਂ ਉਹ ਸਮਝਦੇ ਨੇ। ਅਗੇਨ ਇਨ ਦੀ ਹੈਂਡਸ ਆਫ ਪੋਲੀਟੀਸ਼ੀਅਨਸ, ਕਿ ਜਿੱਥੇ ਜਿਹੜੀ ਗਵਰਨਮੈਂਟ ਹੋਈ ਜਿਹੜੀ ਪਾਰਟੀ ਉਹ ਆਪਣੇ ਹਿਸਾਬ ਨਾਲ ਲਾਭ ਬਣਾ ਲੇਗੀ। ਹੁਣ ਵੀ ਉਹੀ ਗੱਲ ਹੈ ਕਿ ਜਿਹੜੀ ਇਹ ਜੱਜਮੈਂਟ ਵੀ ਆਈ ਹੈਗੀ ਹੁਣ ਸੈਕੰਡ, ਇਹਦੇ ਚ ਮੈਜੋਰਟੀ ਆਫ ਜੱਜਸ ਆਰ ਅਪਾਇੰਟਡ ਬਾਈ ਰਿਪਬਲਿਕਨਸ। ਸੋ ਇਸ ਕਰਕੇ ਉਹ ਸਪੋਰਟ ਕਰਦੇ, ਉਹ ਖੁਸ਼ ਹੋ ਰਹੇ। ਹਾਂ, ਇੱਕ ਗੱਲ ਮੈਂ ਐਗਰੀ ਨਹੀਂ ਕਰਦਾ, ਜਿਵੇਂ ਡਾਕਟਰ ਕਪੂਰ ਨੇ ਵੀ ਕਿਹਾ ਕਿ ਪਬਲਿਕ ਦੀ ਜਿਹੜੀ ਪਰਸੈਪਸ਼ਨ ਦੇ ਆਰ ਅਗੇਂਸਟ ਇਟ। ਮੇਰਾ ਖਿਆਲ ਹੈ ਪਬਲਿਕ ਹਮੇਸ਼ਾ ਡਿਵਾਈਡਡ ਹੁੰਦੀ ਹੈ, ਵਨ ਪ੍ਰੋ ਵਨ ਅਗੇਂਸਟ। ਦੋ ਗਰੁੱਪ ਹਮੇਸ਼ਾ ਹੀ ਹੁੰਦੇ ਨੇ, ਉਹ ਕਿਸੇ ਦਾ ਨੰਬਰ ਉੱਪਰ ਥੱਲੇ ਹੋ ਸਕਦਾ, ਤੇ ਇਦਾਂ ਹੀ ਹੁਣ ਵੀ ਉੱਥੇ ਨੇ। ਜਿੰਨਾ ਕੁ ਮੈਂ ਪੜ੍ਹਿਆ ਕਿ ਵੀ ਐਂਟੀ ਜਿਹੜੀ ਉਹ ਇੱਕ ਤਰ੍ਹਾਂ ਇਨਕਰੇਜ ਕੀਤਾ, ਸਪੋਰਟ ਵੀ ਕੀਤਾ, ਦੇ ਆਰ enjoying this verdict, the other are going against it. ਸੋ ਪ੍ਰੋ ਔਰ ਐਂਟੀ ਅਬੋਰਸ਼ਨ ਦੇ ਦੋ ਗਰੁੱਪ ਹੈਗੇ ਨੇ, ਤੇ ਦੋ ਹੀ ਪਾਰਟੀਆਂ ਨੇ, ਇੱਕ ਪ੍ਰੋ ਦੀ ਲੈ ਰਹੀ ਹੈ, ਇੱਕ ਐਂਟੀ ਦੀ ਲੈ ਰਹੀ ਹੈ। ਸੋ ਬਾਏ ਐਂਡ ਲਾਰਜ ਜਿਹਦੀ ਮੇਰੀ ਅੰਡਰਸਟੈਂਡਿੰਗ ਹੈ, ਪੋਲੀਟਿਕਲ ਹੈ, ਲੀਗਲ ਘੱਟ ਹੈਗੀ ਹੈ। ਅਗਰ ਲੀਗਲ ਦੀ ਉਸ ਤਰੀਕੇ ਨਾਲ ਗੱਲ ਕਰੀ, ਹੁਣ ਡਾਕਟਰ ਕਪੂਰ ਨੇ ਵੀ ਕਿਹਾ ਕਿ ਵਿਮਨ ਦਾ ਰਾਈਟ ਹੈ ਹੋਣਾ ਚਾਹੀਦਾ ਉਹਨੂੰ ਆਪਣੀ ਪ੍ਰਾਈਵੇਸੀ ਜੋ ਵੀ ਹੈ। ਮੈਂ ਥੋੜਾ ਜਿਹਾ ਡਿਫਰ ਇੱਥੇ ਕਰਾਂਗਾ। ਰੀਜ਼ਨ ਹੈ ਉਹ ਜਿਹੜੀ ਪ੍ਰੈਗਨੈਂਸੀ ਹੈ ਉਹਦੇ ਵਿੱਚ ਵੀ ਤਾਂ ਵਿਮਨ ਦੀ ਰਾਈਟ ਇਨਵੋਲਵ ਹੁੰਦਾ, ਉਹਦੀ ਕੰਸੈਂਟ ਇਨਵੋਲਵ ਹੁੰਦੀ ਹੈਗੀ ਹੈ। ਦੇ ਕੈਨ ਟੇਕ ਡਿਸੀਜਨ। ਇਹ ਥੋੜਾ, ਕਿਉਂਕਿ ਜਿੰਨੀ ਕੁ ਮੈਨੂੰ ਅੰਡਰਸਟੈਂਡਿੰਗ ਜਾਂ ਮੈਂ ਪੜ੍ਹਿਆ ਹੈਗਾ ਕਿ ਸਿੰਸ ਦੀ ਡੇਟ ਆਫ ਕੰਸੈਪਸ਼ਨ ਦੇयर ਇਜ਼ ਅ ਲਿਵਿੰਗ ਬੀਇੰਗ, forget about 3 weeks, first trimester or 15 weeks or other, there a life comes into being. ਜੇ ਆਪਾਂ ਪ੍ਰੋ ਲਾਈਫ ਹੋਣਾ ਜਾਂ ਐਂਟੀ ਹੋਣਾ ਉਹ ਵੱਖਰਾ ਇਸ਼ੂ ਹੈ। ਇਸ ਕਰਕੇ ਇਕੱਲੇ ਅੱਛਾ ਉਹਦੇ ਵਿੱਚ ਜਿਹੜੀ ਪ੍ਰੋ ਲਾਈਫ ਦੇ ਵਿੱਚ ਵੀ ਹੈਗਾ, ਉੱਥੇ ਫਿਰ ਗੱਲ ਹਰ ਚੀਜ਼ ਦੇ ਦੋ ਓਪੀਨੀਅਨ। ਹੁਣ ਗਵਰਨਮੈਂਟ ਜੇ ਆਪਾਂ ਕਹੀਏ ਯਾਰ USA ਕਹਿੰਦਾ ਪ੍ਰੋ ਲਾਈਫ ਲੋਕੀ ਹੈਗੇ ਨੇ, ਇੱਕ ਪਾਸੇ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਆਪਾਂ ਕਰਨਾ, ਦੂਜੇ ਪਾਸੇ ਅਸੀਂ ਇਨੋਸੈਂਟ ਆਰਮ ਰੇਸ ਹੈ ਜਾਂ ਹੋਰ ਉਸੇ ਵਾਸਤੇ ਕਿ ਉੱਥੇ ਲਾਈਫ ਦੀ ਕੋਈ ਇੰਪੋਰਟੈਂਸ ਨਹੀਂ ਸਾਡੇ ਵਾਸਤੇ, ਆਰਮ ਸੈਲ ਕਰਨ ਵਾਸਤੇ। ਸੋ ਗੱਲ ਹੈ ਕਿ ਕਿਹੜੀ ਚੀਜ਼ ਕਿੱਥੇ ਸੂਟ ਕਰਦੀ, ਤੁਸੀਂ ਆਪਣੇ ਪੋਲੀਟੀਕਲ ਵਿਊ ਕਿਤੇ ਨੇ, ਤੁਸੀਂ ਉਸ ਹਿਸਾਬ ਨਾਲ ਉਹਨੂੰ ਪ੍ਰੋਜੈਕਟ ਕਰਦੇ ਹੋ, ਪੁਸ਼ ਫਾਰਵਰਡ ਕਰਦੇ ਹੋ। ਸੋ ਇਹ ਮੋਟੀਆਂ ਜਿਹੀਆਂ ਜਿਹੜੀਆਂ ਅੰਡਰਸਟੈਂਡਿੰਗ ਹੈ। ਬਾਕੀ ਜਿਹੜੀ ਵੂਮਨ ਇਕੱਲੇ ਦੀ ਗੱਲ ਹੈਗੀ ਆ, ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਹਦੇ ਵਿੱਚ ਬੋਥ ਪਾਰਟੀਜ਼ ਆਰ ਇਨਵੋਲਵ, ਮੇਲ ਐਂਡ ਫੀਮੇਲ ਬੋਥ, ਦੋਨਾਂ ਦੀ ਕੰਸੈਂਟ ਨਾਲ ਹੁੰਦਾ, ਰਜਾਮੰਦੀ ਹੁੰਦੀ ਹੈ। ਤੇ ਜਿਵੇਂ ਹੁੰਦਾ ਕਿ ਟਰਸਟ ਦੇ ਵਿੱਚ ਕੋਈ ਚੀਜ਼ ਰੱਖੀ ਹੁੰਦੀ ਹੈ, ਬੋਥ ਆਰ ਰਿਸਪੌਂਸਿਬਲ ਫॉर दैट, ਐਂਡ दैट ਇਜ਼ ਉਹ ਜਿਹੜਾ ਮੇਲ ਹੈਗਾ ਉਹਦਾ ਵੀ ਪਾਰਟ ਹੈ ਵਿਚ ਇਜ਼ ਇੰਟਰਸਟ ਪੁੱਟ ਇਨ ਹਰ ਬੋਡੀ, ਤੇ ਉਹ ਕੱਲੀ ਨੂੰ ਵੀ ਰਾਈਟ ਨਹੀਂ, ਰਾਈਟ ਉਹਦਾ ਵੀ ਹੋਇਆ। ਸੋ ਦੋਨਾਂ ਦੀ ਮਰਜ਼ੀ ਨਾਲ ਹੀ ਦੋਨਾਂ ਨੇ, ਮੈਂ ਇਹ ਸੋਸ਼ਲ ਲੈਵਲ ਤੇ ਜਿਵੇਂ ਮਰਜ਼ੀ ਲਓ, ਕੱਲੀ ਤਾਂ ਨਹੀਂ ਰਾਈਟ ਹੈ। ਉਹਨੇ ਪਹਿਲਾ ਡਿਸੀਜਨ ਜਿਹੜਾ ਉਹ ਜੁਆਇੰਟ ਲਿਆ, ਕੱਲੇ ਨੇ ਨਹੀਂ ਲਿਆ। ਹਾਂ, ਜਿਹੜੇ ਕੁਝ ਕੇਸਸ ਨੇ ਜਿੱਥੇ ਕਿ ਹੁੰਦਾ, ਜਿਵੇਂ ਹੋ ਗਿਆ ਰੇਪ ਹੋ ਗਿਆ ਜਾਂ ਹੋਰ ਇਸ਼ੂ ਹੋ ਗਏ, ਉੱਥੇ ਉਹਨਾਂ ਨੂੰ ਐਕਸੈਪਸ਼ਨ ਦੇਣੀ ਹੈ, ਉੱਥੇ ਉਹਨੂੰ ਰਾਈਟ ਲਿਬਰਟੀ ਮਿਲਣੀ ਚਾਹੀਦੀ ਹੈਗੀ ਹੈ। ਪਰ ਜਨਰਲੀ ਜੇ ਲਾਈਫ ਦੀ ਗੱਲ ਹੈ ਕਿ ਇਨੀਸ਼ੀਅਲੀ ਜੋ ਜਿਵੇਂ ਕਹਿੰਦੇ ਥਰਡ ਟ੍ਰਾਈਮੈਸਟਰ ਦੀ ਪਹਿਲੀ ਜਜਮੈਂਟ ਦੇ ਵਿੱਚ ਸੀ ਕਿ ਉਦੋਂ ਬੱਚਾ ਉਹ ਸਟੇਜ ਤੇ ਆ ਜਾਂਦਾ ਹੈ ਕਿ ਜਿੱਥੇ ਉਹ ਉਹਦੀ ਮਦਰ ਦੀ ਬੋਡੀ ਦੀ ਉਹਨੂੰ ਲੋੜ ਨਹੀਂ, ਉਸ ਤੋਂ ਬਿਨਾਂ ਵੀ ਸਰਵਾਈਵ ਕਰ ਸਕਦਾ। ਉਸ ਟਾਈਮ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਬੰਦ ਕਰ ਦਿੱਤਾ ਜਾਵੇ। ਸੋ ਗੱਲ ਉਹੀ ਹੈ ਕਿ ਜਦੋਂ ਲਾਈਫ ਮੋਰ ਮੈਚੁਰ ਹੁੰਦੀ, ਮੇਰੇ ਅੰਡਰਸਟੈਂਡਿੰਗ ਨਾਲ ਫਰੋਮ ਦੀ ਡੇਟ ਆਫ ਕੰਸੈਪਸ਼ਨ ਲਾਈਫ ਆ ਜਾਂਦੀ ਹੈਗੀ ਹੈ। ਜਿੱਦਾਂ ਆਪਾਂ ਪ੍ਰੋ ਲਾਈਫ ਦੀ ਐਂਟੀ ਲਾਈਫ ਹੋਣਾ ਤਾਂ ਉਦੋਂ ਤੋਂ ਹੀ ਸਟਾਰਟ ਹੋ ਜਾਂਦਾ ਹੈ। ਪਰ ਬਾਕੀ ਉਹੀ ਹੁੰਦਾ ਵੀ ਕਿ ਇਹਦੀ ਮਦਰ ਨੂੰ ਕੀ ਇਫੈਕਟ ਹੁੰਦਾ ਹੈ, ਜੇ ਵਾਕਈ ਕੋਈ ਹੈਲਥ ਗਰਾਊਂਡਸ ਹੈਗੇ, ਡਾਕਟਰ ਰਿਕਮੈਂਡ ਕਰਦਾ ਯੂ ਹੈਵ ਟੂ ਗੋ ਫॉर दैट। देयर शुड बी सब्जेक्ट सर्टन कंडीशन, ਮਤਲਬ ਕੋਈ ਰੈਗੂਲੇਟ ਹੋਣਾ ਚਾਹੀਦਾ ਕਿ ਜਨਰਲ ਨਹੀਂ ਹਾਂ ਜਦੋਂ ਮਰਜ਼ੀ ਕਰ ਲਿਆ ਤੇ ਜਦੋਂ ਮਰਜ਼ੀ ਤੁਸੀਂ ਅਬੋਰਟ ਕਰਤਾ, ਉਹ ਲਾਈਫ ਨੂੰ ਤੁਸੀਂ ਖਤਮ ਕਰ ਰਹੇ ਹੋ। ਪਰ ਅੰਡਰ ਸਰਟਨ ਸਰਕਮਸਟੈਂਸਸ ਰਾਈਟ ਸ਼ੁਡ ਬੀ ਗਿਵਨ ਕਿ ਲੋੜ ਹੈਗੀ ਇੱਥੇ ਅਬੋਰਸ਼ਨ ਦੀ ਲੋੜ ਹੈ, ਉੱਥੇ ਅਲਾਉ ਵੀ ਕਰਨਾ ਚਾਹੀਦਾ ਹੈਗਾ। ਸੋ ਟੋਟਲੀ ਇੱਕ ਪਾਸੇ ਨਹੀਂ ਹੋਣਾ ਚਾਹੀਦਾ ਕਿ ਹਾਂ ਟੋਟਲੀ ਬੈਨ ਕਰ ਦਿਓ ਜਾਂ ਟੋਟਲੀ ਅਲਾਉ ਕਰ ਦਿਓ, ਡਿਪੈਂਡਿੰਗ ਔਨ ਦਾ ਸਰਕਮ। ਮੇਰਾ ਖਿਆਲ ਜਿਹੜੀ ਸੈਕੰਡ ਜਜਮੈਂਟ ਵੀ ਇਹਦੇ ਚ ਉਹਨਾਂ ਨੇ ਸਟੇਟਸ ਨੂੰ ਪਾਵਰ ਦਿੱਤੀ, ਤੁਸੀਂ ਅਕੋਰਡਿੰਗਲੀ ਜਿਵੇਂ ਤੁਸੀਂ ਬਣਾਉਣਾ ਚਾਹੋ ਬੈਨ ਵੀ ਕਰ ਸਕਦੇ, ਅਲਾਉ ਵੀ ਕਰ ਸਕਦੇ। ਟੋਟਲੀ ਉਹਨਾਂ ਨੇ ਬੈਨ ਨਹੀਂ ਕੀਤਾ ਹੈਗਾ। ਪਰ ਅਗੇਨ ਉਸ 'ਚ ਹੈਗਾ ਕਿ ਪੋਲੀਟੀਕਲ ਆ ਗਈ, ਜਿੱਥੇ ਕੰਜ਼ਰਵੇਟਿਵ ਹੋਣਗੇ ਉਹ ਆਪਣੇ ਹਿਸਾਬ ਨਾਲ ਡੈਮੋਕ੍ਰੇਟ ਲੈਣਗੇ, ਜਿੱਥੇ ਰਿਪਬਲਿਕਨ ਉਹ ਆਪਣੇ ਹਿਸਾਬ ਨਾਲ ਲਾ ਬਣਾਉਣਗੇ। ਸੋ ਬਾਏ ਐਂਡ ਲਾਰਜ ਮੇਰਾ ਲੱਗਦਾ ਕਿ ਪੋਲੀਟੀਕਲ ਜ਼ਿਆਦਾ ਹੈਗਾ ਤੇ ਸੋਸ਼ਲ ਇਸ਼ੂ ਨੂੰ ਕੋਈ ਨਹੀਂ ਐਡਰੈਸ ਨਹੀਂ ਕਰ ਰਿਹਾ। ਉਹ ਆਪਣੀ ਆਪਣੀ ਵੋਟ ਦੇ ਰਹੇ। ਹੁਣ ਬਾਈਡਨ ਨੇ ਵੀ ਅਪੋਜ਼ ਕੀਤਾ, ਉਹਨੇ ਉਹਨਾਂ ਨੂੰ ਇਹ ਕਰਾਂਗੇ ਸਾਨੂੰ ਉਹ ਪ੍ਰੋ ਲਾਈਫ ਵਾਲੇ ਗਰੁੱਪ ਦੀ ਜਿਹੜੀ ਸਪੋਰਟ ਮਿਲੇਗੀ। ਸੋ ਆਲ ਪੋਲੀਟੀਕਲ ਦੈਟ ਆਈ ਕੈਨ ਸੀ ਇਟ। ਥੈਂਕ ਯੂ। ਚੀਮਾ ਸਾਹਿਬ, ਥੋੜਾ ਸਾ ਮੈਂ ਐਡ ਕਰਦਾ ਆਪਣੇ ਗੁਪਤਾ ਸਾਹਿਬ, ਤੁਹਾਡੀ ਟਰਨ ਹੈ। ਬਿਲਕੁਲ ਤੁਸੀਂ ਅੰਡਰਸਟੈਂਡ ਕਰਦੇ ਹੋ, ਜਿਵੇਂ ਉਹਨਾਂ ਨੇ ਗੱਲ ਕੀਤੀ ਆਪਣੇ ਡਾਕਟਰ ਕਮਾਲ ਸਾਹਿਬ ਨੇ ਡੈਮੋਕ੍ਰੇਟਿਕ ਦੀ, ਕਿ ਮੈਂ ਡੈਮੋਕ੍ਰੇਟਿਕ ਹਾਂ। ਇਹ ਜਦੋਂ ਮੈਨੂੰ ਬੜੀ ਪ੍ਰੋਬਲਮ ਆ ਰਹੀ ਆ ਕਿ ਵਨ ਵੇ ਚੱਲਦੇ ਨੇ, ਡੈਮੋਕ੍ਰੇਟਿਕ ਤੇ ਰਿਪਬਲਿਕਨ ਵੀ ਵਨ ਵੇ ਚੱਲਦੇ। ਐ ਹੋਇਆ ਨਾ 98% ਬਈ ਅਸੀਂ ਤਾਂ ਗਲਤ ਕਹਿਣਾ ਹੀ ਕਹਿਣਾ, ਚਾਹੇ ਠੀਕ ਵੀ ਹੋਵੇ। ਮੈਨੂੰ ਸਮਝ ਨਹੀਂ ਆ ਰਹੀ ਹਜੇ ਤੱਕ। ਕੁਝ ਜ਼ਮਾਨਾ ਸੀ ਅੱਜ ਤੋਂ 40-30 ਸਾਲ ਪਹਿਲਾਂ, ਕਦੇ ਕਦੇ ਨਾ ਡੈਮੋਕ੍ਰੇਟ 'ਚ ਵੀ 10 ਬੰਦੇ ਉੱਠ ਕੇ ਦੂਏ ਪਾਸੇ ਵੋਟ ਦੇ ਦਿੰਦੇ ਸੀਗੇ।
ਹਾਂਜੀ ਰਿਪਬਲਿਕ ਵੀ ਦੇ ਦਿੰਦੇ ਸੀ। ਇਹ ਜਿਹੜਾ ਇਸ਼ੂ ਹੈਗਾ ਬੜਾ ਕ੍ਰਿਟੀਕਲ ਆ, ਕਨਸਟੀਟਿਊਸ਼ਨ ਵੀ ਇਨਵੋਲਵ ਹੈ ਇਹਦੇ ਵਿੱਚ। ਫਿਰ ਉਹਨਾਂ ਨੇ ਸਟੇਟਾਂ ਨੂੰ ਫਰੀडम ਵੀ ਦੇਤੀ ਹੈ, ਕਿਉਂਕਿ ਅਕੋਰਡਿੰਗ ਟੂ ਕਨਸਟੀਟਿਊਸ਼ਨ ਦੇ ਜੋ ਪੁਰਾਣਾ ਲਿਖਿਆ ਹੋਇਆ ਉਹਦੇ ਹਿਸਾਬ ਨਾਲ ਸੁਪਰੀਮ ਕੋਰਟ ਵੀ ਉਹਨੇ ਆਪਦੇ ਹਿਸਾਬ ਨਾਲ ਦੇਤਾ ਹੈਗਾ। ਪਰ ਹੁਣ ਸਟੇਟਾਂ ਨੇ ਹੁਣ ਦੇਖੋ ਤੁਸੀਂ ਜੇ ਦੇਖੋ ਹੂ ਵਿਲ ਪੇ ਫਾਰ ਦੈਟ, ਇਹ ਬੜੇ ਬੜੇ ਇਸ਼ੂ ਆ ਰਹੇ ਆ। ਉਹ ਕਹਿੰਦੇ ਜੀ ਕੁਝ ਸਟੇਟਾਂ ਤਾਂ ਇਹ ਕਹਿ ਰਹੀਆਂ, ਕਪੂਰ ਸਾਹਿਬ ਨੇ ਕਿਹਾ ਕਿ ਮੇਰੀ ਬੜੀ ਅੱਛੀ ਵਧੀਆ ਸਟੇਟ ਹੈਗੀ ਆ, ਬੜੇ ਲੱਕੀਆਂ ਅਸੀਂ ਕੈਲੀਫੋਰਨੀਆ 'ਚ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਕੋਈ ਜਿਹੜੀ ਮਰਜ਼ੀ ਸਟੇਟ ਆ ਜਾਇਆ ਕਰੇ, ਸਾਡੇ ਫ੍ਰੀ ਕਰਾਂਗੇ ਇਲਾਜ ਤੁਹਾਡਾ। ਜਿਹੜੇ ਲੋਕ ਬੈਠੇ ਆ ਇੱਥੇ ਉਹ ਕਹਿੰਦੇ ਆ ਵੀ ਤੁਸੀਂ ਇਹ ਕੋਈ ਤਰੀਕਾ, ਟੈਕਸ ਮਨੀ ਆ ਸਾਡਾ, ਤੁਸੀਂ ਓਪਨਲੀ ਕਹੀ ਜਾਂਦੇ ਕੋਈ ਆ ਜਾਵੇ ਇੱਥੇ ਸਟੇਟ ਦੇ ਵਿੱਚ, ਇੰਨਾ ਤੁਸੀਂ ਧੱਕਾ। ਸੋ ਇਸ ਕਰਕੇ ਸਿਸਟਮ ਹੀ ਗੁਪਤਾ ਸਾਹਿਬ ਇਹ ਅੱਜ ਸਵੇਰ ਦੀ ਸਟੇਟਮੈਂਟ ਆ। ਤੁਸੀਂ ਅਬੋਰਸ਼ਨ ਨੂੰ ਦੂਜੇ ਨਾਲ ਮਿਕਸ ਨਹੀਂ ਕਰੋ। ਨਹੀਂ ਮੇਰੀ ਗੱਲ ਨਹੀਂ ਸਮਝੇ। ਇਹ ਵੱਡਾ ਇਸ਼ੂ ਹੈਗਾ, ਇਹ ਮੇਰੀ ਗੱਲ ਸੁਣੋ ਜੀ। ਆਪਾਂ ਤੁਹਾਡੀ ਵਾਰੀ ਆ ਗਈ ਗੁਪਤਾ ਸਾਹਿਬ, ਤੁਸੀਂ ਆਬਜੈਕਸ਼ਨ ਕੀਤਾ ਮੈਨੂੰ। ਗੋ ਹੈਡ ਯੂਅਰ ਟਰਨ, ਮੈਂ ਬੰਦ ਕਰਦਾ। ਮੈਂ ਕਹਿ ਰਿਹਾ ਕਿ ਪਹਿਲੀ ਗੱਲ ਇਹ ਹੈ ਹਾਂ ਬੋਲੋ ਕਿ ਇਹ ਬਿਲਕੁਲ ਰੈਗੂਲਰ ਸਟੈਪ ਹੈ, ਬੈਕਵਰਡ ਸਟੈਪ ਹੈ, ਜਿਹਦੇ ਵਿੱਚ ਮੈਂ ਫਿਗਰਾਂ ਦੇਖ ਰਿਹਾ ਸੀ। ਵਰਲਡ ਦੇ 100 ਕੰਟਰੀ 'ਚ ਅਬੋਰਸ਼ਨ ਲੀਗਲ ਹੈ, ਲੀਗਲ। ਪਹਿਲੀ ਗੱਲ। ਸੈਕੰਡ ਗੱਲ, ਜਿਹੜੇ ਵਰਲਡ ਦੇ ਜਿਹੜੇ ਅਬੋਰਸ਼ਨ ਲਾਜ਼ ਹਨ ਬਹੁਤ ਲਿਬਰਲ ਹੈ, ਲਿਬਰਲ। ਥਰਡ, ਇਹ ਬਿਲਕੁਲ ਰਿਲੀਜੀਅਸਲੀ ਫੰਡਾਮੈਂਟਲੀ ਜਿਹੜੀ ਕ੍ਰਿਸਚੀਅਨ ਥਾਟ ਪ੍ਰੋਸੈਸ ਹੈ ਨਾ ਕਿ ਬੱਚੇ ਪੈਦਾ ਕਰੋ, ਕਿਉਂਕਿ ਇਹਦਾ ਜਿਹੜਾ ਕੰਪੋਨੈਂਟ ਹੈ ਨਾ ਡੈਮੋਗ੍ਰਾਫੀ ਹੈ। ਮੈਂ ਤੁਹਾਨੂੰ ਇੱਕ ਸਪੈਸੀਫਿਕ ਐਗਜ਼ਾਮਪਲ ਦਿੰਦਾ। USA 'ਚ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ। ਰਿਪਬਲਿਕਨ ਡੈਮੋਕ੍ਰੇਟ ਦਾ ਇੱਕ ਇਸ਼ੂ ਹੈਗਾ ਹੀ ਹੈਗਾ ਕਿ ਦੇ ਸਪੋਰਟ, ਦੇ ਡੂ ਨਾਟ ਸਪੋਰਟ। ਰਿਪਬਲਿਕਨ ਪਾਰਟੀ ਨੇ ਐਜ਼ ਏ ਪਾਰਟੀ ਇਹਨੂੰ 100% ਸਪੋਰਟ ਨਹੀਂ ਕੀਤਾ। ਜਿਹੜੀ ਜਜਮੈਂਟ ਆਈ ਹੈ, ਸੁਣ ਲਓ ਕਿਉਂ। ਕਿਉਂਕਿ ਰਿਪਬਲਿਕਨ ਪਾਰਟੀ ਨੂੰ ਪਤਾ ਹੈ ਕਿ ਲਿਬਰਲ ਵੀਮੈਨ, ਗਰਲਸ in universities, they will vote against us in election. ਇਹ particular specific ਕਿਉਂ issue ਹੈ ਇਸ ਕੰਟਰੀ 'ਚ? ਇੱਥੇ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਇਮੀਗ੍ਰੈਂਟ ਆ ਰਹੇ ਨੇ, ਕ੍ਰਿਸਚੀਅਨ ਪੋਪੂਲੇਸ਼ਨ ਘਟ ਰਹੀ ਹੈ। ਹੁਣ ਦੇ ਡੋਂਟ ਵਾਂਟ ਕਿ ਕ੍ਰਿਸਚੀਅਨ ਪੋਪੂਲੇਸ਼ਨ ਘਟੇ। ਇਹਨੂੰ ਸਟਾਪ ਕਰਨ ਵਾਸਤੇ ਉਹਨਾਂ ਨੇ ਇਹ ਵਾਇਆ ਸੁਪਰੀਮ ਕੋਰਟ ਇੱਕ ਚੈਨਲ ਅਡਾਪਟ ਕਰ ਲਿਆ। ਨੰਬਰ ਹੁਣ ਵੋਮਨ ਤੇ ਆਓ ਤੁਸੀਂ, ਵੋਮਨ ਦੇ ਰਾਈਟਸ ਨਾ ਤਾਜੀ ਸੁਣ ਤੁਹਾਨੂੰ ਡੈਮੋਗ੍ਰਾਫੀ ਜਿਹੜੀ ਇਹਨਾਂ ਨੇ ਇਹ ਪੋਲਿਟਿਕਸ ਤਾਂ ਹੈਗਾ, ਇਹ 100% ਹੈ। ਨੰਬਰ 2, you say there is a right to life and liberty. There is a right to life and liberty in USA. Right to abort is a fundamental right, and the Constitution of USA is silent about that, about the abortion. But the Christians, conservative people, the church people, they are saying abortion is illegal because they say the child who is born should not die. So what will happen to the world? You see, in 1950, China started abortion. 1950, one child policy. Why? Can this world absorb 2 times population, 3 times population? Can India absorb more population? Not at all. How much resources you have? How many more schools you will have? Where funds will come? The economic effect of these consequences, what will happen? I can tell you one thing. In that way, the Hindu society, the Muslim society, the Sikh society, all these are good people in that issue of abortion. No party in India, no religious group in India bans. Only the Christian, hardcore Christians, they say abortion should be illegal. The law should be like that states have a right to abort. Now what will happen? ਬੱਚਾ 8 ਵੀਕ ਦਾ, 11 ਵੀਕ ਦਾ, 10 ਵੀਕ ਦਾ ਜੋ ਵੀ ਹੈਗਾ, ਉਸ ਤੋਂ ਕੋਈ ਇਸ ਤਰ੍ਹਾਂ ਸਿਸਟਮ ਵੀ ਹੋਣਾ ਚਾਹੀਦਾ। ਗੁਪਤਾ ਸਾਹਿਬ ਤੁਸੀਂ ਕਹਿ ਰਹੇ ਹੋ ਜੀ ਸਿੱਖ, ਹਿੰਦੂ, ਮੁਸਲਮਾਨ ਸਾਰੇ ਕੋਈ ਇਹ ਤਾਂ ਲਾਊਡ ਹੀ ਆ। ਤੁਸੀਂ ਮਾਡਲ ਕਰ ਲਿਓ ਜੇ ਬੱਚੇ ਦੀ ਕੋਈ 3 ਮਹੀਨੇ ਤੋਂ ਬਾਅਦ ਉਹਨੂੰ ਤੁਸੀਂ ਜਿਹੜੇ ਬੰਦੇ ਅਵਤਾਰ ਜਾਣ ਕਰਦਾ, ਜਿਹੜੇ ਬੰਦੇ ਜਿੰਦਾ ਹੈ ਉਹਨਾਂ ਤੁਹਾਨੂੰ ਰੋਟੀਆਂ ਖਿਲਾਉਣ ਚ ਇਸ਼ੂ ਨਾ ਤੁਸੀਂ ਨਵੀਂ ਪਾਪੂਲੇਸ਼ਨ ਨੂੰ ਨਵੀਂ ਗੈਰੀ ਜੀ ਪਲੀਜ਼
ਤੁਸੀਂ ਨਵੀਂ ਪੋਪੂਲੇਸ਼ਨ ਨੂੰ ਫੀਡ ਹੀ ਨਹੀਂ ਕਰ ਸਕਦੇ ਜੋ ਵਰਲਡ ਦੇ ਅੰਦਰ ਇਕਨੋਮੀ ਦਾ ਕ੍ਰਾਈਸਿਸ ਹੈ ਜੋ ਫੂਡ ਸ਼ਾਰਟੇਜ ਆ ਰਹੀਆਂ from very resources. USA will be more in deep crisis if its population goes more double than that. I can guarantee it, 101%. ਚਲੋ ਹੁਣ ਪਾਪੂਲੇਸ਼ਨ ਦਾ ਇਸ਼ੂ ਤਾਂ ਨਹੀਂ ਹੈ ਗੱਲ ਕਰ ਰਹੇ ਸੀ ਅਸੀਂ ਕਰ Why ਰਹੇ ਸੀ not? Now listen. Another point. In India, the Vishwa Hindu Parishad says Muslim population increasing, but they never say increase the population of Hindus. They are also demographic coming. ਚੀਮਾ ਸਾਹਿਬ ਜਵਾਬ ਦੇ ਫੜੋਗੇ ਚੀਮਾ ਸਰ ਜੀ ਉਹਨਾਂ ਦੇ ਮੈਂਬਰ ਨਹੀਂ, ਕਹਿ ਰਹੇ ਨੇ ਜਿਨ੍ਹਾਂ ਨੇ ਮੈਰਿਜ ਨਹੀਂ ਕਰਾਈ 4 ਬੱਚੇ ਪੈਦਾ ਕਰੋ ਵੱਧ ਪੈਦਾ ਤੁਸੀਂ ਕਿਵੇਂ ਕਹਿ ਰਹੇ ਨਹੀਂ ਕਹਿ ਰਹੇ ਹਿੰਦੂਆਂ ਦੇ ਬੱਚੇ ਵੀ 6 ਹੈ ਹਿੰਦੂਆਂ ਦੇ ਵੀ 6 ਹੈਗੇ ਚਲੋ ਸਰ ਮੇਰੇ ਤੁਸੀਂ ਕਹਿੰਦੇ ਉਹ ਨਹੀਂ ਕਹਿ ਰਹੇ ਮੈਂ ਤਾਂ ਨਹੀਂ, ਕਾਊਂਟਰ ਕਰ ਰਿਹਾ ਉਹ they are indirectly- saying to increase the Sir, population they are indirectly saying Muslim population indirectly Indians, directly saying sir they are directly saying whatever. No, ਉਹ ਤਾਂ that's a just separate ਟੌਪਿਕ issue. ਅਸੀਂ ਦੂਜੇ ਪਾਸੇ ਨੂੰ ਲੈ ਕੇ ਥੋੜਾ ਜਿਹਾ ਹਿੰਦੂ ਸਿੱਖ Let us keep our focus on the. ਸੁਖਪਾਲ ਜੀ ਗੋ ਹੈਡ ਪਲੀਜ਼ ਤੁਹਾਡੀ ਬਾਰੀ ਬਜਾਓ देखो, to be very clear, America is a divided country politically, but ਜਿਹੜੇ ਹੁਣ ਆਈ ਹੈ ਰੂਲਿੰਗ ਆਈ ਹੈ ਇਹਦੇ ਨਾਲ ਸੋਸ਼ਲੀ ਵੀ ਡਿਵਾਈਡ ਹੋ ਜਾਣੀ ਮੈਂ ਦੇਖਦਾ ਹਾਂ ਮਿਸ਼ੀਗਨ ਵੀ ਜਾਣਾਂਗਾ ਰੋਜ਼ ਸੋ ਹੁਣ ਇਹਦੇ ਵਿੱਚ ਕੀ ਹੋ ਸਕਦਾ ਇਹਨਾਂ ਨੇ ਰਾਈਟਸ ਦਿੱਤੇ ਜਿਵੇਂ ਸਟੇਟਸ ਵਿਲ ਮੇਕ देयर ओन law but again states are also divided, some are red, some are blue. ਜਿਹੜੇ ਰੈਡ ਜਿਹੜੇ ਆਪਣੇ ਰਿਪਬਲਿਕਨ ਹੈਗੇ they will make their own laws which will follow the Supreme Court ruling. ਜਿਹੜੇ ਡੈਮੋਕ੍ਰੈਟਸ ਹੈਗੇ ਤੇ ਉਹਨਾਂ ਨੇ ਫੋਲੋ ਕਰਨਾ ਆਪੋਜ਼ਿਟ ਵੇ they are pro life ਕਿਹੜਾ ਹੋ ਗਿਆ okay they are anti life or whatever you say and pro abortion. So this is I can't say more than that because so many मैं तो पहला बोल चुके हैं बड़े respected ਤੇ educated ਹੈਗੇ ਤੇ मेरा तो यही अंडरस्टैंडिंग है कि this is all political decision is based on the political because the judges were appointed by Republican and they favored their Republican bosses. That's good. Thank you ਜੀ ਕਮਾਲ Canada ਦੇ ਵਿੱਚ is abortion legal or illegal? ਟਰੂਡੋ ਸਾਹਿਬ ਨੇ ਅਨਾਉਂਸ ਕਰਤਾ ਕਿ ਮੈਂ ਡੈਮੋਕ੍ਰੇਟ ਦੇ ਨਾਲ ਹੈਗਾ ਫਿਕਰ ਨਾ ਕਰੋ ਜੋ ਤੁਸੀਂ ਕਹੋਗੇ ਮੈਂ ਉਵੇਂ ਚੱਲੂਗਾ ਤੁਹਾਡੇ ਨਾਲ ਉਹਨੇ ਕਹਿਤਾ ਜੀ ਆਲਰੇਡੀ ਅੱਛਾ ਡਾਕਟਰ ਕੁਮਾਰ ਜੀ ਹਾਂਜੀ ਗਰੇਵਾਲ ਸਾਹਿਬ ਗਾਣਾ ਯਾਦ ਆ ਰਿਹਾ ਮੇਰਾ ਖਿਆਲ ਅਮਰ ਪ੍ਰੇਮ ਮੂਵੀ ਦਾ ਹੈਗਾ ਰਜੇਸ਼ ਖੰਨਾ ਦੀ ਜਾਂ ਸ਼ਰਮੀਲਾ ਟੈਗੋਰ ਨੂੰ ਕਹਿੰਦਾ ਵੀ सीता भी जहाँ बदनाम हुई और दूसरी गल वो कहता भी हमने इन गलियों में रंग रलियों में देखा है उनको भी आते जाते जो मेरे को ब्लेम कर रहे हैं. So we need to see that the emotional pain of a family, of a woman who has to endure and go through this procedure. To abort a baby, it's not something fun for a woman to do. And nobody's talking about that. Imagine that. None of the political party, even women, are so desensitized on this issue. They don't look what they are doing. And we need to pay attention to, I would request women leader especially, to really pay attention to that because they are the mothers, they are the daughters, they are the one who brought all of us men into this world. And that's why we're talking as far as Gupta ji tusi keh rahe hai there is not enough food in the world. मैं थोड़े दिन रेस्टोरेंट चलाउण दी कोशिश कीती बैंकुएट हाल मैं खरीदिया ਉਹ ਮੈਨੂੰ ਬੰਦੇ ਠੀਕ ਨਹੀਂ ਮਿਲੇ ਤੇ ਲੇਕਿਨ ਉਹਦੇ ਵਿੱਚ ਮੈਂ ਦੇਖਿਆ ਵੀ ਤੁਹਾਡਾ more than 50% of the food in United States is being wasted. It's a psychological perception has changed. But I'm talking about the pain process of a woman who has to endure this and go through this procedure. We really need to, I will request all women to look into, and men too, to look into this, how painful that procedure is, emotionally, physically, and socially. Most of the women, those who have gone through that, in certain situation, I agree that they want to go through this procedure. It's fine because they have been
in that situation, unfortunately. But in the majority of cases, it has to be left between a doctor and a woman. It shouldn't be a political football that any political party, even the Supreme Court, could play a football with this. And that's the sad part of humanity where we're going. Ramesh, I have a question that on one side there is a pain, you are saying abortion, but when the child comes in this world, you have to make him grow, educate, then set a family. And if things don't go what you think, that is more pain. So what you want, lesser pain or more pain? In a given, even in a given ਗੁਪਤਾ world. ਸਾਹਿਬ ਤੁਸੀਂ ਇਹ ਕਹਿ ਰਹੇ ਹੋ ਗੁਪਤਾ ਸਾਹਿਬ ਬਈ ਉਹਨੂੰ ਮਰਡਰ ਕਰ ਦੇਣਾ ਚਾਹੀਦਾ 4 ਮਹੀਨੇ ਦੇ ਅੰਦਰ ਹੋਵੇ ਤੇ ਕੋਈ It ਗੱਲ is not a ਨਹੀਂ ਹੈ murder. You are already murdering which people are alive. ਨਹੀਂ You are, ਤੁਸੀਂ ਇਹ ਕਹਿ ਰਹੇ ਹੋ ਉਹਦੀ 4 ਮਹੀਨੇ ਵਾਲੀ ਦੀ ਅਬੋਰਸ਼ਨ ਕਰ ਦੇਣੀ ਚਾਹੀਦੀ ਆ ਅਵਤਾਰ ਜੀ ਬੰਦੇ ਜਿਹੜੀ ਜਨਤਾ ਅਵੇਲੇਬਲ ਹੈ ਕੰਟਰੀਆਂ ਦੇ ਅੰਦਰ, ਇੰਡੀਆ ਚ ਕਿਸਾਨ ਹੀ ਲਾ ਲਓ, ਉਹ ਬੰਦੇ ਜਿੰਦੇ ਹੀ ਸੁਸਾਈਡ ਕਰ ਰਹੇ ਆ। ਉਹ ਕਿੰਨਾ ਚਲੋ ਤੁਹਾਡਾ ਕਲੀਅਰ ਹੋ ਗਿਆ ਕਿ ਮਰਡਰ ਕਰਨਾ ਚਾਹੀਦਾ ਤਾਂ ਉਹ ਪਤਾ ਕੀ ਗੱਲ ਹੈ I 100% ਸੇ ਅਬੋਰਸ਼ਨ ਦੇਖੋ ਵੀਮਨ ਚਾਹੁੰਦੀ ਹੈ ਹੋਣਾ ਚਾਹੀਦਾ। ਜਦੋਂ ਪ੍ਰੋਟੈਸਟ ਹੋ ਰਹੇ ਆ ਜਦੋਂ ਸੁਪਰੀਮ ਕੋਰਟ ਦਾ ਡਿਸੀਜਨ ਸੁਪਰੀਮ ਹੋਇਆ ਕੋਰਟ ਕੁਝ ਨਹੀਂ ਹੈ, ਸੁਪਰੀਮ ਕੋਰਟ ਦੇਖੋ ਐਨਾ ਕਰੋ ਇਜ਼ ਅ ਪੋਲਿਟੀਕਲ। ਤੁਹਾਨੂੰ ਅਕਸਰ ਨੂੰ ਇੰਡੀਆ ਦੀ ਸੁਪਰੀਮ ਕੋਰਟ ਹੈਗੀ ਇੱਥੇ ਦੀ ਵੀ ਹੈਗੀ ਅਵਤਾਰ ਜੀ 3 ਜੱਜ ਜਿਹੜੇ ਨਵੇਂ ਲਾਏ ਉਹਨਾਂ ਨੇ ਡਿਸੀਜਨ ਬਦਲਿਆ ਨਾ, ਜਿਹੜੇ ਨਵੇਂ ਲਾਏ ਨੇ ਇਟਸ ਪੋਲਿਟੀਕਲ। ਕੋਈ ਨਹੀਂ ਇਹਨਾਂ ਨੇ ਹੋਰ ਵਧਾ ਦੇਣੇ ਆ ਫਿਰ ਇਹ ਬਦਲ ਦੇਣਗੇ ਕੋਈ ਫਰਕ ਨਹੀਂ ਪੈਂਦਾ। ਨਹੀਂ ਤੁਸੀਂ ਨਾ ਅੱਜ ਦੀ ਕਰਨ ਗੱਲ ਕਰੋ, ਅੱਗੇ ਇਹ ਨਾ ਕਰੋ, ਅੱਗੇ ਕੀ ਕਰਨਾ ਉਹ ਗੱਲ ਸੁਣੋ ਨਹੀਂ ਉਹ ਤਾਂ ਹੀ ਕਰ ਰਹੇ ਆ ਨਾ। ਗੁਪਤਾ ਜੀ ਗਰੇਵਾਲ ਸਾਹਿਬ ਦਾ ਤੁਹਾਡੇ ਨਾਲ ਜ਼ਿਆਦਾ ਪਿਆਰ ਹੈ। ਨਹੀਂ ਇਸ਼ੂ ਤੁਸੀਂ ਨਾ ਇਸ਼ੂ ਅਵਤਾਰ ਜੀ ਡਿਲੂਟ ਕਰਦੇ ਨੇ, ਉਹ ਜੱਜ ਬਣਾ ਰਹੇ ਨੇ ਇੰਡੀਆ ਸਾਰੇ ਸੁਪਰੀਮ ਕੋਰਟ ਜੱਜ ਬਣਾ ਪੋਸੀਬਲ ਨਹੀਂ ਹੈ। ਗੁਪਤਾ ਸਾਹਿਬ ਮੈਂ ਤਾਂ ਚੇਂਜ ਹੋ ਜਾਣਾ ਹੈਗਾ ਥੋੜਾ ਜਦੋਂ ਮੈਂ ਦੇਖਦਾ ਨਾ 60% ਇੱਕ ਪਾਸੇ ਰੌਲਾ ਪਾ ਰਿਹਾ 40% ਦੂਏ ਪਾਸੇ ਕੁੜੀਆਂ ਬੈਠੀਆਂ ਗੋਰੀਆਂ ਖੜੀਆਂ ਨੇ ਸਾਰੀਆਂ ਕਰੀਆਂ ਇਹ ਅਸੀਂ ਵੀ ਆਰ ਵਿਨਰ ਦਿਸ ਇਜ਼ ਅ ਗੁੱਡ ਡਿਸੀਜਨ। ਇਹ ਨਾ ਕਹੋ ਮੇਰੇ ਇਹ ਆਪਾਂ ਕਹਿ ਸਕਦੇ ਦੇ ਆਰ ਇਡੀਏਟ ਜਾਂ ਹੋਰ ਇਸ ਤਰ੍ਹਾਂ ਦੇ ਵਰਡ ਨਹੀਂ ਆਪਾਂ ਯੂਜ਼ ਕਰ ਸਕਦੇ। ਕੁੜੀ ਕਹਿ ਰਹੀ ਹੈ ਕੋਈ ਨਹੀਂ, ਕੋਈ ਵੀ ਮੋਸਟ ਵੀਮਨ 99% ਐਜੂਕੇਟਿੰਗ ਵੀਮਨ ਇਨ ਦ ਯੂਨੀਵਰਸਿਟੀਜ਼ ਆਰ ਸੇਇੰਗ ਅਬੋਰਸ਼ਨ ਸ਼ੁੱਡ ਬੀ ਲੀਗਲ ਬਿਕੋਜ਼ ਦੇਖੋ ਇੱਥੇ ਚਾਈਲਡ ਟੀਨੇਜ ਪ੍ਰੈਗਨੈਂਸੀ ਹੈ, ਵੀਮਨ ਬਾਈ ਐਕਸੀਡੈਂਟ ਪ੍ਰੈਗਨੈਂਟ ਹੋ ਜਾਂਦੀ ਹੈ, ਨੰਬਰ 1। ਨੰਬਰ 2 ਫਿਰ ਸਟੇਟ ਤੇ ਬਰਡਨ ਆਣੇ ਨੇ ਜਦ ਡਿਵੋਰਸ ਹੋਣੇ ਹੈ ਤੇ ਹੂ ਵਿਲ ਟੇਕ ਕੇਅਰ ਆਫ ਦੈਟ ਚਾਈਲਡ? ਉਹ ਚਾਈਲਡ ਜਿਹੜਾ ਹੈ ਉਹ ਪੇਰੈਂਟਲੈਸ ਹੋ ਜਾਏਗਾ। So many conflicts are going to arise Avtar ji, already there is so many problems। ਉਹ ਇਸ ਕਰਕੇ ਚੇਂਜ ਹੋ ਰਹੀ ਆ ਕਿਉਂਕਿ ਓਪਨ ਜ਼ਿਆਦਾ ਹੋ ਰਹੀ ਆ ਨਾ। ਅੱਛਾ ਚਲੋ ਗੋ ਹੈਡ ਕਪੂਰ ਸਾਹਿਬ ਨੇ ਇੱਕ ਗਰੇਵਾਲ ਸਾਹਿਬ ਹਾਂਜੀ ਗੋ ਹੈਡ। ਤੁਹਾਨੂੰ ਪਤਾ ਨਾ ਇੱਥੇ ਫਸਟ 5 ਕਮਿਸ਼ਨ ਆ ਕੈਲੀਫੋਰਨੀਆ ਚ, ਇਦਾਂ ਦੇ ਸਾਰੇ ਸਟੇਟਾਂ ਦੇ ਵਿੱਚ ਡਿਫਰੈਂਟ ਵਰਜ਼ਨ ਦੇ ਕਮਿਸ਼ਨ ਹੈਗੇ ਆ। ਫਸਟ 5 ਜਿਹਨੂੰ ਕਹਿੰਦੇ ਆ, ਉਹਦਾ ਮਤਲਬ ਇਹ ਆ ਕਿ ਪਹਿਲੇ 5 ਸਾਲ ਤੱਕ ਤੇ even up to high school ਤੁਹਾਡੀ ਐਜੂਕੇਸ਼ਨ ਜਿਹੜੀ ਹੈ ਸਾਰੀ ਦੀ ਸਾਰੀ is taken care of। Yes। So it's a very let's focus on abortion right now, on this reproductive rights। Otherwise it becomes very muddy water। next time ਪਤਾ ਕੀ ਕਰਨਾ ਚਾਹੀਦਾ 50% ਰਿਪਬਲਿਕਨ 50% ਡੈਮੋਕ੍ਰੈਟ ਫਿਰ ਥੋੜਾ ਜਿਆਦਾ ਸਵਾਦ ਆਏਗਾ ਥੋੜਾ ਜਿਹਾ। ਅੱਛਾ ਆਪਣੇ ਕਪੂਰ ਸਾਹਿਬ ਸੁਦਰਸ਼ਨ ਕਪੂਰ ਜੀ। ਹਾਂਜੀ ਕਪੂਰ ਸਾਹਿਬ। ਨਹੀਂ ਆਪਣੀ ਜਿਹੜੀ ਡਿਸਕਸ਼ਨ ਹੋ ਰਹੀ ਹੈ no doubt it's a very controversial issue ਹੈ। ਇਹ ਕੰਟਰੋਵਰਸੀ ਤੇ ਹੋਏਗੀ। ਆਪਣੇ ਕੁਮਾਰ ਸਾਹਿਬ ਨੇ ਜਿਹੜਾ ਕਿਹਾ ਨਾ ਬਾਅਦ ਚ ਕਿ ਬਈ ਫਾਈਨਲ ਡਿਸੀਜਨ ਜਿਹੜਾ ਹੈ it's the women and the doctor। I think that is the best way to explain the solution to this problem। What is the provision in the constitution about abortion? Kumar ji, what the constitution of USA says? It doesn't say much। No, constitution problem hai constitution che I don't know whether you remember equal rights amendment jehdi si women de rights bare che that did not pass in this country। If equal rights amendment agar ho jandi it would have been put right actually in the constitution also। That's why actually Supreme Court says it is not a constitutional right। Dr. Kumar ji ਤੁਸੀਂ ਬੜੇ ਵਧੀਆ ਪੋਲਿਟਿਕਸ ਦੇ ਵਿੱਚ ਵੀ ਰਹਿੰਦੇ ਹੋ ਹੋਰ ਵੀ ਆ ਦੂਜੇ ਰਿਪਬਲਿਕਨ ਕੀ ਕਹਿੰਦੇ ਹੈਗੇ ਆ ਵੀ ਬੈਨ ਹੋਣਾ ਚਾਹੀਦਾ ਹੈਗਾ। ਲਿਟਲ ਐਕਸਪਲੇਨ ਇਟ। ਦੇਖੋ ਜਿਸ ਤਰ੍ਹਾਂ ਮੈਂ ਕਿਹਾ ਪਹਿਲਾਂ ਵੀ ਇਟਸ ਅ ਪੋਲਿਟੀਕਲ ਗੇਮ ਐਂਡ ਇਟ ਹੈਜ਼ ਵੈਰੀ ਲਿਟਲ ਟੂ ਡੂ ਵਿਦ ਰਿਐਲਿਟੀ। ਪੋਲਿਟੀਕਲ ਗੇਮ। ਦੂਜਾ ਜਿਹੜਾ ਗੁਪਤਾ ਸਾਹਿਬ ਨੇ ਕਿਹਾ ਨਾ ਜਿਹੜੇ ਕੈਥੋਲਿਕ ਕ੍ਰਿਸਚੀਅਨ ਹੈਗੇ ਨੇ ਸਟੌਂਚ ਕ੍ਰਿਸਚੀਅਨ
if you look at the Fox News channel, what they are promoting, that Yes. white population in this country is Yeah, declining, that is an important point. and it's declining, and they want to keep the character or the image of United States of America as a white country. That's Yes. why Donald Trump said, even during his presidency, that we should promote only immigrants from Scandinavian countries, Norway and other countries, not from Asia, not from Middle East. So it's a political war game. ਜਿਹੜਾ majority ਹੈਗਾ ਨਾ, ਇਹਨੇ ਡੋਨਲਡ ਟਰੰਪ ਨੇ ਪਹਿਲਾਂ ਕੀ ਲੀਡਰ ਕਰਦੇ ਸੀ ਡੋਨਲਡ ਟਰੰਪ ਤੋਂ, ਪਹਿਲਾਂ ਦੇ ਲੀਡਰ ਸੀਗੇ ਉਹ ਗੋਲਮੋਲ ਗੱਲ ਕਰ ਜਾਂਦੇ ਸੀ, ਬੜੇ ਡਿਪਲੋਮੈਟਿਕ ਤਰੀਕੇ ਨਾਲ ਗੱਲ ਕਰ ਦਿੰਦੇ। ਇਹਨੇ ਤੇ ਇਹ ਤੋਂ ਪਹਿਲਾਂ ਜਾਰਜ ਬੁਸ਼ ਜਿਹੜੇ ਪ੍ਰੈਜ਼ੀਡੈਂਟ ਹੋਏ ਕਲਿੰਟਨ ਤੋਂ ਬਾਅਦ, ਇਹਨਾਂ ਦੋਨਾਂ ਨੇ ਦੁਨੀਆ ਨੂੰ ਖੁੱਲ ਕੇ ਦੱਸ ਦਿੱਤਾ ਵੀ ਅਮਰੀਕਾ ਚੀਜ਼ ਕੀ ਹੈ। ਇਹਨਾਂ ਨੇ ਆਪਣਾ ਸਾਰਾ ਕੁਝ ਨੰਗਾ ਕਰਕੇ ਦੱਸਦਾ ਵੀ we that's what we are. We are not what you guys think about. 9/11 ਦੇ ਅਟੈਕ ਤੋਂ ਬਾਅਦ ਜੋ ਬੁਸ਼ ਦੀਆਂ ਕਾਰਨਾਮੇ ਕੀਤੇ ਨੇ, ਜੋ ਇਹਦੀਆਂ ਪਰਸੈਪਸ਼ਨ ਸੀ, ਜੋ ਇਹਨੇ ਗੱਲਾਂ ਕੀਤੀਆਂ, ਤੇ ਉਸ ਤੋਂ ਬਾਅਦ ਡੋਨਲਡ ਟਰੰਪ ਨੇ ਜਿਹੜੇ ਸਿੱਧੇ ਤਰੀਕੇ ਦੇ ਨਾਲ ਗੱਲਾਂ ਕੀਤੀਆਂ, ਉਹ ਗੱਲਾਂ ਜਿਹੜੀਆਂ ਹੈਗੀਆਂ ਸਾਨੂੰ ਬਿਲਕੁਲ ਸਪਸ਼ਟ ਦੱਸ ਰਹੀਆਂ ਹੈਗੀਆਂ, ਕਲੀਅਰਲੀ ਦੱਸ ਰਹੀਆਂ ਹੈਗੀਆਂ। ਕੁਮਾਰ ਜੀ, ਹਾਂਜੀ, ਕੁਮਾਰ ਇਸ਼ੂ ਆ ਗਿਆ ਹੈਗਾ, ਤੁਸੀਂ ਕਹਿ ਰਹੇ ਹੋ ਕਿ ਜੋ ਬਾਈਡਨ ਵੀ ਗੋਰਾ ਹੈਗਾ, ਉਹਦੇ ਨਾਲ ਵੀ ਸਾਰੇ ਗੋਰੇ ਬੈਠੇ ਆ, ਹੋਰ ਵੀ ਬੈਠੇ, ਪਰ ਪਰਪਸ ਇਹ ਹੈਗਾ, ਤੁਸੀਂ ਇਹ ਹੁਣ ਥੋੜਾ ਇਸ਼ੂ ਨੂੰ ਇਸ ਤਰੀਕੇ ਨਾਲ ਲੈ ਰਹੇ ਹੋ ਕਿ ਇਹਦਾ ਮਤਲਬ ਆ ਜਿਹੜੀ ਡੈਮੋਕ੍ਰੇਟਿਕ ਆ ਉਹ ਕੋਈ ਕਲਰਡ ਪੀਪਲ ਦੀ ਪਾਰਟੀ ਆ, ਗੋਰੇ ਦੀ ਦੇਖੋ ਪਾਰਟੀ ਆ? ਨਾ ਦੇਖੋ, ਇੱਕ ਮਿੰਟ ਗੱਲ ਸੁਣ। ਜਦੋਂ ਮੈਂ ਮੰਨਦਾ ਬਾਈਡਨ ਇਜ਼ ਅ ਗੋਰਾ ਟੂ ਐਂਡ ਹੀ ਇਜ਼ ਕ੍ਰਿਸਚੀਅਨ ਟੂ, ਤੇ ਉਹ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਜਦੋਂ ਇਹ ਕੈਥੋਲਿਕ ਆਪਣੇ ਚਰਚ ਵਿੱਚ ਗਿਆ ਸੀ, majority of Republican and Democrats, they promoted his Christianity, and Yes. they supported him, that he's a staunch Catholic devotee. You cannot ignore that. And it's a political and religious issue for Republican and also for Democrat. If you talk to Democrat elders in Democrat Party, they do support the decision of Supreme Court. Not the young ones, but the elder ones do. Okay, so think that changing now, ਇਹਦਾ ਮਤਲਬ ਇਹ ਹੈਗਾ। ਓਕੇ, ਗੁਪਤਾ ਸਾਹਿਬ, ਤੁਹਾਡੇ ਹੱਕ ਦੀ ਗੱਲ ਹੋ ਗਈ ਹੈ। ਮੈਂ ਗੈਰੀ ਥੋੜਾ ਜਿਹਾ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦਾ ਵਰਲਡ ਹੈ ਨਾ, ਉਹ ਡਾਈਵਰਸ ਹੈ। ਹਾਂਜੀ, ਮੋਨੋਲਿਥਿਕ ਪਾਵਰ ਜਿੱਥੇ ਵੀ ਹੋਵੇ ਸਮੈਸ਼ ਹੋ ਜਾਏਗੀ, whether this India or whether this Punjab or whether USA. Because when you do the globalization, the unleashing of the productive forces, the technology, the production, that unleash the conservative force in the world. This fight is not only in USA. I'm reading a news today of the Macron party that they say they will put more supporting the abortion. Even the Johnson, the president of England, he criticized the decision of the Supreme Court, USA. He criticized, strongly criticized. All the industrial countries, they support abortion. But especially in America, why the Supreme Court should interfere? And Constitution does not say anything about this. You are putting your Christianity thesis in your judgments. And 3 judges who was appointed by Republican Party, they have changed their decision. That was a calculated move. A thing happened 70 years back, you're reversing it. It proves the very clear message. And when their Senate hearing was going on, read their answers. Even the senators who voted them for the confirmation, they are abusing them that you have changed your stand. The Mona Lisa, I don't know who were the 2 women senators, 2 or 3 women senators, who by two votes, they approved their candidature of the. So this is happening. And basically what is happening, the demography in USA. Oh, you are saying that November midterm ਦੀਆਂ ਆਉਣੀਆਂ, ਉਹਦੇ ਵਿੱਚ effect ਪਏਗਾ ਇਹਦਾ? Yes, the liberal, in this country. So
ਉਹ ਤਾਂ in this country, ਜੋ the ਬਾਈਡਨ ਨੇ liberal, ਜਦ ਹੀ ਕਹਿਤਾ ਸੀ ਸੈਡ ਨਿਊਜ਼ ਕਿਉਂਕਿ Avtar ji, ਜਦ ਹੀ ਸ਼ੁਰੂ in ਹੋ ਗਿਆ this ਸੀ ਨਾ country, ਇਹ ਤਾਂ the ਜਦ ਹੀ ਸ਼ੁਰੂ ਹੋ liberal, ਗਿਆ ਸੀ ਕੰਮ ਉਸੇ Avtar ਵਕਤ ji, in this country, liberal people will win. Liberal Christians will win. Liberal other religions will win. I can guarantee 100%. ਇਹ ਕ੍ਰਿਸਚੀਅਨ ਦਾ ਇਸ਼ੂ ਨਹੀਂ, ਬੱਚੇ ਆਪਣੇ ਵੀ ਨੇ, ਉਹਨਾਂ ਦੇ ਵੀ ਅਬੋਰਸ਼ਨ It ਤੁਸੀਂ is, ਕੱਲੇ it ਕ੍ਰਿਸਚੀਅਨ ਦੇ is. ਮਗਰ ਪੈ ਗਏ, ਤੁਸੀਂ It ਜਾ ਰਹੇ ਤੇ is. ਹਿੰਦੂ ਸਿੱਖ ਦਾ Because the ਮੁਸਲਮਾਨ Christian ਦਾ ਝਗੜਾ population, ਪਾਉਣਾ। This amendment ਜਿਹੜੀ ਹੈ, I ਹਾਂਜੀ brought that issue, unfortunately. And now that wording is like this: equality of rights under the law shall not be denied or abridged by the United States or by any other state on account of sex. So these were the wording of the ERA, which never became a part of the Constitution. So this is the argument that they took it actually because it is not a constitutional right. That's why they favored actually that there should be no regulation. There should be abortion is not legal like that. no, but now And it the is same- irregular. Now And it the is irregular. same argument is going to now be used for the marriages of the same sex. Because it common is not in the part of the Constitution, so it is going to affect that also, which is ਹਾਂ now. ਰਾਈਟ ਬੜਾ ਕੁਝ ਚੇਂਜ ਆਏਗਾ, ਹੁਣ ਆਉਣਾ ਸ਼ੁਰੂ ਹੋ ਗਿਆ ਹੈਗਾ, ਚੇਂਜ ਆਏਗਾ See, change is a good way or bad way. ਉਹ ਹੋਰ ਵੀ ਚੇਂਜ ਆਏਗਾ, ਕੁਝ ਨਹੀਂ ਹੈ। ਅੱਛਾ ਚੀਮਾ ਸਾਹਿਬ ਆਪਣੇ ਕਰਿਅਰ ਕਲੋਜ਼ ਕਰ ਦਿਓ ਚੀਮਾ ਸਾਹਿਬ। ਹਾਂਜੀ ਸਰ, ਮੈਂ ਤਾਂ ਹੀ ਕਰਿਆ, ਤੁਸੀਂ ਕਹਿ ਰਹੇ ਸੀ 10 ਵਜੇ ਦੂਜਾ ਪ੍ਰੋਗਰਾਮ ਸ਼ੁਰੂ, ਮੈਂ ਕਿਹਾ ਹਾਂਜੀ ਹਾਂ, ਦੂਸਰਾ ਮੈਂ ਸ਼ੁਰੂ ਹੋਣਾ, ਦੂਸਰਾ ਸ਼ੁਰੂ ਹੋ ਰਿਹਾ ਹਾਂ ਜੀ। 3-4 ਪੁਆਇੰਟ ਤੇ ਮੈਂ ਆਪਣੀ ਜਸ ਵਿਊ ਦੇਣੇ, ਮਿੰਟ 1-1.5 ਹੀ ਲਵਾਂਗਾ, ਜ਼ਿਆਦਾ ਨਹੀਂ ਲੈਂਦਾ। ਹਾਂਜੀ ਹਾਂਜੀ ਪਹਿਲਾਂ ਤਾਂ ਤੁਹਾਡਾ ਹੀ ਕੁਐਸਚਨ ਸੀ ਡਾਕਟਰ ਕੁਮਾਰ ਨੂੰ ਕਿ ਰਿਪਬਲਿਕਨ ਏਦਾਂ ਕਿਉਂ ਕਹਿੰਦੇ, ਮੇਰੇ ਖਿਆਲ ਜਵਾਬ ਉਹਨਾਂ ਨੇ ਬਿਲਕੁਲ ਠੀਕ ਦਿੱਤਾ। ਮੈਂ ਥੋੜਾ ਐਡ ਹੀ ਕਰੂੰ ਕਿ ਮੈਂ ਵੀ ਸਟਾਰਟਿੰਗ 'ਚ ਕਿਹਾ ਸੀ ਹਰ ਸੁਸਾਇਟੀ 'ਚ ਇੱਕ ਪਾਸਾ ਕੋਈ ਨਹੀਂ, ਦੋ ਗਰੁੱਪ ਹਮੇਸ਼ਾ ਹੁੰਦੇ ਆ, ਤੇ ਜਦੋਂ ਦੋ ਪਾਰਟੀਆਂ ਤੇ ਹਰ ਪਾਰਟੀ ਨੇ ਇੱਕ ਗਰੁੱਪ ਨੂੰ ਕੈਸ਼ ਕਰਨ ਦੀ ਕੋਸ਼ਿਸ਼, ਦੈਟਸ ਗੇਮ ਪਲਾਨ। ਸੈਕੰਡ ਪੁਆਇੰਟ ਸੀਗਾ ਡਾਕਟਰ ਕੁਮਾਰ ਨੇ ਰੇਜ਼ ਕੀਤਾ ਸੀ ਕਿ ਵਿਮਨ ਦੀ ਜਿਹੜੀ ਇਮੋਸ਼ਨ ਨੂੰ ਨਹੀਂ ਅੰਡਰਸਟੈਂਡ ਕਰਦਾ, ਆ ਨਹੀਂ ਕਰਦਾ। ਉਹ ਦੋ ਚੀਜ਼ਾਂ ਨੇ ਡਾਕਟਰ ਕੁਮਾਰ, ਮੈਂ ਜੋ ਮੇਰੀ ਅੰਡਰਸਟੈਂਡਿੰਗ ਹੈ। ਪਹਿਲੀ ਤਾਂ ਗੱਲ ਹੈ ਕਿ ਜਿਹੜਾ ਪਹਿਲਾ ਡਿਸੀਜਨ ਹੁੰਦਾ ਆ ਉਹਦੇ 'ਚ ਵੀ ਇਮੋਸ਼ਨ ਇਨਵੋਲਵ ਹੁੰਦੇ ਰਿਲੇਟਡ ਟੂ ਪ੍ਰੈਗਨੈਂਸੀ, ਤੇ ਉਹਦੇ ਵਿੱਚ ਦੋ ਪਾਰਟੀਆਂ ਇਨਵੋਲਵ ਹੁੰਦੀਆਂ ਨੇ, ਠੀਕ ਹੈ। ਸੈਕੰਡ ਇਹ ਹੈ, ਉਸ ਤੋਂ ਬਾਅਦ ਹੈ ਕਿ ਇਹ ਕਦੇ ਵੀ ਕੋਈ ਵੀ ਲਾ ਜਿਹੜਾ ਐਬਸੋਲੂਟ ਨਹੀਂ ਹੁੰਦਾ, ਐਕਸੈਪਸ਼ਨਸ ਆਰ ਆਲਵੇਜ਼ ਦੇਅਰ। ਜਦੋਂ ਕਿਤੇ ਕੋਈ ਇਹੋ ਜਿਹੀ ਸਿਚੁਏਸ਼ਨ ਆਵੇ ਤੇ ਦੇ ਕੈਨ ਗੈਟ ਪਰਮਿਸ਼ਨ ਟੂ ਗੋ ਫਾਰ ਦੈਟ। ਇਹ ਜਨਰਲ ਲਾ ਹੁੰਦਾ, ਕਿਤੇ ਕਿਸ ਕਰਕੇ ਕੋਈ ਐਕਸੈਪਸ਼ਨ ਹੁੰਦੀਆਂ ਨੇ। ਹੁਣ ਮੈਂ 3 ਪੁਆਇੰਟ ਨੇ ਗੁਪਤਾ ਜੀ ਦੇ, ਜਿਹੜੇ ਮੈਂ ਉਹਨਾਂ ਤੇ ਕਮੈਂਟ ਕਰੂ। ਗੁਪਤਾ ਜੀ ਦਾ ਪਹਿਲਾ ਪੁਆਇੰਟ ਸੀ ਰਾਈਟ ਟੂ ਲਾਈਫ ਐਂਡ ਲਿਬਰਟੀ ਦੀ ਗੱਲ ਕੀਤੀ। ਸਰ ਰਾਈਟ ਟੂ ਲਾਈਫ ਤਾਂ ਉਹਦਾ ਮਿਲ ਗਿਆ ਜਿਹਦੀ ਲਾਈਫ ਕ੍ਰੀਏਟ ਹੋ ਗਈ। ਹੂ ਇਜ਼ ਡਿਸਟਰੋਇੰਗ ਦੈਟ ਲਾਈਫ, ਉਹਦਾ ਵੀ ਰਾਈਟ ਕਿਸੇ ਨੂੰ ਨਹੀਂ ਮਿਲਣਾ ਚਾਹੀਦਾ। ABCD ਮੇਲ ਔਰ ਫੀਮੇਲ ਡਜ਼ਨਟ ਮੈਟਰ। ਸੈਕੰਡ ਜਿਹੜਾ ਤੁਹਾਡਾ ਪੁਆਇੰਟ ਸੀ ਕਿ ਵਿਮਨ ਜਿਹੜੀਆਂ ਉਹ ਸੈਲੀਬ੍ਰੇਟ ਨਹੀਂ ਕਰਦੀਆਂ। ਸਰ ਬੋਥ ਸਾਈਡ ਆਫ ਪਿਕਚਰ ਆਮ ਸਾਈਨ, ਵਿਮਨ ਸੈਲੀਬ੍ਰੇਟਿੰਗ ਐਂਡ ਵਿਮਨ ਅਪੋਜ਼ਿੰਗ ਇਟ। ਸੋ ਸੁਸਾਇਟੀ ਡਿਵਾਈਡਡ ਹੁੰਦੀ ਹੈ, ਵਨ ਸਾਈਡਡ ਕਦੇ ਨਹੀਂ ਹੁੰਦੀ। ਲਾਸਟ ਪੁਆਇੰਟ ਤੁਹਾਡਾ ਸੀਗਾ ਕਿ ਜੇ ਇਹ ਫੀਡ ਕਰਨਾ ਹੀ ਮੁਸ਼ਕਿਲ ਹੈ। ਡਾਕਟਰ ਸਾਹਿਬ ਮੈਨੂੰ ਬਾਕੀ ਚਲੋ ਆਪਣੇ ਡਿਫਰੈਂਸ ਵੱਖਰੇ, ਪਰ ਆਹ ਇਸ਼ੂ ਤੇ ਮੈਨੂੰ ਥੋੜੀ ਡਿਸਅਪਾਇੰਟਮੈਂਟ ਹੋਈ। ਇਟ ਮੀਨਸ ਜਿਹੜੇ ਗਰੀਬ ਫੈਮਿਲੀ ਯੂ ਕੈਨ ਨਾਟ ਫੀਡ, ਸ਼ੂਟ ਕਰ ਦੋ ਸਾਰਿਆਂ ਨੂੰ, ਮਾਰ ਦੋ। ਦਿਸ ਇਜ਼ ਨਾਟ ਅ ਲੌਜਿਕ। ਗੋਲੀਆਂ ਚੱਲ ਰਹੀਆਂ ਨੇ ਨਾ ਸਕੂਲਾਂ 'ਚ। ਨਹੀਂ, ਗਵਰਨਮੈਂਟ ਨੂੰ ਚਾਹੀਦਾ, ਗਵਰਨਮੈਂਟ ਉਹਨੂੰ ਲੈਂਡ ਖੜੇ ਕਰਕੇ ਮਾਰ ਦੇਵੇ। ਦਿਸ ਇਜ਼ ਨਾਟ ਅ ਲੌਜਿਕ। ਉਹ ਫੀਡ ਨਹੀਂ ਕਰ ਸਕਦੇ। ਸਕੂਲਾਂ 'ਚ ਬੱਚੇ ਮਾਰ ਰਹੇ ਨਾ ਗਨਾਂ ਨਾਲ। ਨਹੀਂ ਗੋਤਾ ਸਾਹਿਬ, this is not an answer father, he is right. Anyway, ਆਪਣਾ ਕਲੋਜ਼ ਕਰ ਰਹੇ ਹਾਂ ਜੀ। ਥੈਂਕ ਯੂ ਵੈਰੀ ਮਚ। ਦਿਸ ਇਜ਼ ਅ ਵੈਰੀ ਕੰਟਰੋਵਰਸੀ ਤੇ ਪੋਲੀਟੀਕਲ ਇਸ਼ੂ ਹੈਗਾ ਇਹ, ਇਹਨੂੰ ਛੇਤੀ ਸੋਲਵ ਕਰਨਾ ਬੜਾ ਮੁਸ਼ਕਲ ਆ। ਕਪੂਰ ਸਾਹਿਬ ਨੇ ਦੱਸਤਾ ਆਲਰੇਡੀ, ਕਨਸਟੀਟਿਊਸ਼ਨ ਆ ਜਿਹੜਾ ਹੈਗਾ ਉਹਨੂੰ ਬੜਾ ਤਰੀਕੇ ਨਾਲ ਉਹਨਾਂ ਨੇ ਪੇਸ਼ ਕੀਤਾ ਹੈਗਾ ਕਿ ਔਨ ਦਾ ਬੇਸਿਸ ਆਫ ਦੈਟ ਵੀ ਆਰ ਡੂਇੰਗ ਦਿਸ ਡਿਸੀਜਨ। ਓਕੇ, ਥੈਂਕ ਯੂ ਵੈਰੀ ਮਚ ਸਰ, ਥੈਂਕ ਯੂ।